शुरू हो गया सी। हुण ए सरकार उस मुद्दे ते की करदी है, मान साहब दी सरकार, इन्हां दा की स्टैंड है? ए गल कह देनी हरेक ही मुद्दे ते, कोई नशा करदा फड़िया गया तां कह देना ए कंडे उन्हां ने बीजे, कोई माइनिंग दा फड़िया गया ते कहणगे उन्हां दे कंडे बीजे, कोई होर हालात 10,000 करोड़ 15,000 करोड़ दा करजा लेना पिया ते कहणगे उन्हां दे कंडे बीजे। एक हद तक हुण ए कहणगे वी ए साडे कंडे बीजे है। 92 सीटां दे नाल मान साहब नूं पंजाब दा मुख्यमंत्री बनाया है। पीपल आर वॉचिंग हिम, लोग वेख रहे ने कि की स्टैप्स मान साहब दी सरकार लै रही है, किस तरह की लड़ाई लड़ेगी, की वक्खरा करेगी पंजाब दे किसानां दे वास्ते, जिहड़े वड्डे वड्डे वादे कीते सी बदलाव दी सरकार बनाउण तों पहलां। SYL ते की नवां फैसला लैके आएगी, की भगवंत सिंह मान कह हजे तक इन्नी गल ही नहीं क्लीयर कर सके कि थोड़ा राज्यसभा मैंबर उन्हूं कहना चाहिए हट पिछे। ऐसे राज्यसभा मैंबर केड़ा है, राज्यसभा मैंबर जिहड़ा कह सकदा? देखो पार्टी का राज्यसभा मैंबर हरियाणे दे ने कहा कि असीं 2025 दे विच पानी लैके जावांगे, कोई छोटी गल नहीं है। इहनूं कोई तरजीह नहीं दे रहा, तुहाडे चों वी मीडिया कर्मी भी पुछ नहीं रहे। पहला तो उन्हूं कहन कि वह माफ़ी मंगे तो आपका बयान वापस लवे, बिल्कुल पंजाब का तुबका, ये तो असी भी गल कह रहे हैं, मरांगे असी, पंजाब का पानी तुबका भी नहीं जान देंगे, SYL बिल्कुल नहीं बन देंगे, ये तो असी भी कह देंगे। पर यह गल कह के पंजाब के मुख्यमंत्री फिर तो मीटिंग जाने की लोड़ ही नहीं, बाहर ही बयान दे दो भी ये तो कंडे बीजे हुए उन्होंने, ये हुण तुसी 40 साल 50 फिर हुण कंडे चुगो, थोनू पंजाब का मुख्यमंत्री बनाया, मैनू उस कुर्सी से किसी से भाऊंगे, मैं कह मैं हूँ कांग्रेस पार्टी का प्रधान बन गया तो मैं कही जावे पुराने ने कंडे बीजे हैं, मैं आ नवा विजन दसा, नवा रोड मैप दसा कि वट आई एम गोइंग टू डू ऑन दिस SYL इशू, मैं की करांगा, मैं आ करांगा, मैं आ करांगा, मैं आ करांगा, जिहड़ा मगरलियां सरकारां ने नहीं किया मैं आ करांगा, तां जो पंजाब दे लोग ये कहन कि वाकई बई ये नवा किस्म का फैसला हुण नवी सरकार ने किया। इस गल कह के और केजरीवाल साहब खास करके हुण हरियाणा दे विच आदमपुर गए, आपका स्टैंड क्लीयर कर, उन्हां दा राज्यसभा मैंबर स्टैंड क्लीयर करे, राज्यसभा मैंबर ने हजे तक कांग्रेस पार्टी के कंडे बीजे की गल ने, किस व्यक्ति ने साडी पार्टी दे ने यह किया अज तक जिहड़ी हरियाणे तो बाद दे होण कि असी हरियाणा नूं पानी देंगे, एक भी लीडर मैनूं यह दस दो, टैल मी वन लीडर। हाँ हरियाणा बेस्ड कोई लीडर होवे तां की कहना, लेकिन एक भी हरियाणे तो बाहरला कांग्रेस पार्टी का लीडर ने यह गल कही होवे, साडा इंचार्ज ने गल कही होवे भी इह तां पानी लैके छड्डांगे, उत्थों दा इंचार्ज कह रहे तो कोई टिप्पणी नहीं। सो इहदे ते कलैरिटी लैके आवे, उत्थे सरकार बनाउणी है उत्थे कलैरिटी लैके आउण। लेकिन वडेरी साहब वो सवाल कर रहे हैं कि दो सी उसनू लैके केंद्र दे विच भी UPA दी सरकार सी मंजूरी दे नाल राष्ट्रपति नू भेजिया, विचार किया जाए जिस तो बाद राष्ट्रपति साहब की तरफों इस दे उन्हां दा रेफरेंस जिहड़ा आया सी, ए कितने कितने कहिंदे कांग्रेस दी देन है मेरी एक्शन कर, नो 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 बंद कर कीता जाए मेरी, अज तां दिल्ली भी पानी मांग रहा ना, केजरीवाल साहब कह देन तुसी कांग्रेस ते तां ब्लेम तां ला सकदे हो, थोड़े केजरीवाल साहब कह देन कि मैं पंजाब तो एक तुमका पानी दिल्ली वास्ते नहीं लवांगा, तुहाडा राज्यसभा मैंबर कह दे, असी वेखना है कि पंजाब वालिया ने किदां लड़ाई लड़नी, असी पंजाब दे बतौर मुख्यमंत्री मैं आ फैसला करता जिहड़ा इस तो पहलां दे किसे व्यक्ति ने नहीं किया, ऐसा कोई नमूना पेश करन, मैं डिफरेंट की करांगा। दिल्ली वाले तो नैचुरली है, दिल्ली वाले तो हो सकता है चाहन क्योंकि उन्हें आसे तो सारिया स्टेट्स एक ही हैं, माइट बी दे विल से कि नहीं बई ये तो फैसला जो होएगा वो देखांगे, असी एक तरफा नहीं गल कर सकते, लेकिन असी पंजाबी होने के नाते जे तुसी दिल्ली वाले कांग्रेस की गल करते हो पता नहीं केड़ी गल सुनाउंदे, हर गल च पुरानी गल दोहराउण की आदत पै गई है। अज इनवाइट भी लेके आए सी कैप्टन अमरिंदर सिंह वाला, कहिंदे कपूरी टक लाए, कपूरी चांदी दी कही लाए, यार मेरी गल सुन, यही अकाली दल कही गए टक लाया सी नहीं लाया सी, मैं समझदा कि इत्थे हुण खड्डा पट्टिया पिया है, तुसी इस गल नाल पुरानी फोटो 25 साल चाहे 40 साल मैनू नहीं पता होगी कहरी फोटो है की है गल, बच्चे पैदा नहीं हुई सी उदों दे लोग चले गए बेचारे, ਤੁਸੀਂ ਉਹ ਫੋਟੋ ਨਹੀਂ ਵਿਖਾ ਕੇ ਆਪਦੇ ਹੱਥ ਧੋ ਸਕਦੇ, ਤੁਸੀਂ ਯੂਜ਼ ਕਲੀਅਰ ਯੋਰ ਸਟੈਂਡ, ਕੀ ਸਾਡਾ ਸਟੈਂਡ ਕੀ ਰਹੇਗਾ, ਅਸੀਂ ਕੀ ਕਰਾਂਗੇ, ਤੁਸੀਂ ਕਹੋ, ਤੁਸੀਂ ਨਵਾਂ ਕਿਸਮ
ਕੁਝ ਕਰਕੇ ਕਹੋ ਕਿ ਵੀ ਅਸੀਂ ਆ ਕਰਾਂਗੇ ਤੁਸੀਂ ਸਾਡੀ ਫੋਟੋ ਜਾਂ ਕਿਸੇ ਕੈਪਟਨ ਅਮਰਿੰਦਰ ਸਿੰਘ ਦੀ ਫੋਟੋ ਵਿਖਾ ਕੇ ਤੁਸੀਂ ਇਹ ਗੱਲ ਕਰੀ ਜਾਓ ਉਹ ਤਾਂ ਗੱਲ ਕੋਈ ਬਣਦੀ ਨਹੀਂ ਉਹ ਕਹਿੰਦਾ ਮੈਂ ਹੀ ਪਾਣੀਆਂ ਦਾ ਰੱਖ ਹੈ ਤੁਸੀਂ ਕਹਿੰਦੇ ਉਹਨੇ ਕਪੂਰੀ ਟੱਕ ਲਾਇਆ ਸੀ ਸਾਨੂੰ ਤਾਂ ਸਮਝ ਨਹੀਂ ਆਉਂਦੀ ਵੜਿੰਗ ਸਾਹਿਬ ਸਰ ਇੱਕ ਪਿਛਲੇ ਮਹੀਨੇ ਦੇਖਾ ਤਾਂ ਕਿ ਪੰਜਾਬ ਦੇ ਸਰਕਾਰੀ ਕਰਮਚਾਰੀਆਂ ਦੇ ਵੇਤਨ ਮੇਂ ਦੇਰੀ ਹੋਈ ਸੀ ਇਸ ਵਾਰ ਕੁਝ ਵਿਧਾਇਕੋ ਕੇ ਪੈਨਸ਼ਨ ਐਮਐਲਏ ਦੀ ਤਨਖਾਹ ਵੀ ਲੇਟ ਹੀ ਹੈ 11-12 ਤਰੀਕ ਹੋ ਗਈ ਕੀ ਕੁਝ ਆਪਕੀ ਜਾਣਕਾਰੀ ਮੈਂ ਸਮਾਂ ਭਾਈ ਕੋਈ ਪਤਾ ਨਹੀਂ ਫਿਰ ਮੈਂ ਇਹ ਐਸੀ ਬਾਤ ਕਹਿ ਦੂੰਗਾ ਤਾਂ ਫਿਰ ਇਹ ਕਹੇਗੇ ਕਿ ਭਾਈ ਇਨਕੋ ਤਾਂ ਆਪਣੀ ਤਨਖਾਹ ਕੀ ਲਗੀ ਹੈ ਜਬ ਇਨਕਾ ਦਿਲ ਕਰੇ ਹਮਾਰੇ ਤੋਂ ਲਾਸਟ ਮੇਂ ਡਾਲ ਦੇ ਪਹਿਲੇ ਆਮ ਜਨਤਾ ਕੋ ਤਨਖਾਹੇ ਦੇ ਕਰਮਚਾਰੀਆਂ ਕੋ ਦੇ पता नहीं आई है कि नहीं आई डिले हो रहा है सर कल कार्ड वो जैसे ये झूठ बोल देते हैं कि मेरे फोन में पैसे मुक गए मैंने भी कार्ड घसाया था पता नहीं चला फालतू की बातें मेरे पास समय नहीं है यार मैं कहना चाहता हूँ हमारी और 2 महीने लेट कर ले भाई कर्मचारियों को तनख्वाहें दें ब्रिंग साहब राम रहीम नु भी पैरोल दोबारा मिल गई किवें देखदे हो ओ जी छड्डो ये हुण अज एसवाईएल दा मुद्दा है केड़े मुद्दे दी तुसीं गल एसवाईएल दे मुद्दे दे उत्ते सितंबर दे विच 2016 अकाली दल सरकार बीजेपी सरकार ज्वाइंट सी ਉਹਨਾਂ ਨੇ ਬਿੱਲ ਪਾਸ ਕਰਕੇ ਐਕਟ ਪਾਸ ਕਰ ਦਿੱਤਾ ਜ਼ਮੀਨਾਂ ਵਾਪਸ ਕਰ ਦਿੱਤੀਆਂ ਤੁਸੀਂ ਉਸ ਮੁੱਦੇ ਦੇ ਉੱਤੇ ਕੀ ਕਹਿਣਾ ਚਾਹੁੰਦੇ ਹੋ ਕਿ ਜਦ ਜ਼ਮੀਨਾਂ ਹੀ ਵਾਪਸ ਕਰ ਦਿੱਤੀਆਂ ਅਸੈਂਬਲੀ ਨੇ ਪਾਸ ਹੀ ਕੀਤਾ ਤੁਸੀਂ ਕਪੂਰੀ ਟੱਕ ਦੀ ਗੱਲ ਕਰਦੇ ਹੋ ਅਸੈਂਬਲੀ ਨੇ ਪਾਸ ਕਰਤਾ ਉਹਨਾਂ ਨੇ ਕਹਿਤਾ ਕਿ ਜ਼ਮੀਨਾਂ ਵਾਪਸ ਕਰ ਦਿਓ ਜਿਹੜੀਆਂ ਅਕਵਾਇਰ ਕੀਤੀਆਂ ਸੀ ਜਿਹੜੇ ਇੰਤਕਾਲ ਸੀ ਉਹ ਤੋੜ ਦਿਓ ਉਹ ਸਭ ਕੁਝ ਤੋੜਨ ਦੇ ਬਾਵਜੂਦ ਤੁਸੀਂ ਕੀ ਕਰਦੇ ਹੋ ਤੁਸੀਂ ਦਿਓ ਜ਼ਮੀਨਾਂ ਅਸਲ ਵਿੱਚ ਇਹ ਹੋਣਾ ਚਾਹੀਦਾ ਹੈ ਕਿ ਜਿਹੜੀ ਹੁਣ ਵਾਲੀ ਸਰਕਾਰ ਹੈ ਜਦੋਂ ਐਕਟ ਪਾਸ ਕਰਤਾ ਸੀ ਮੈਂ ਉਸ ਵਿਧਾਨ ਸਭਾ ਦੇ ਵਿੱਚ ਸੀ ਸਾਰਿਆਂ ਨੇ ਯੂਨੈਨੀਮਸਲੀ ਐਕਟ ਪਾਸ ਕਰਤਾ ਕਿ ਜਿਨ੍ਹਾਂ ਦੀਆਂ ਜ਼ਮੀਨ ਲਈ ਗਈ ਅਸੀਂ ਅਕਵਾਇਰ ਜ਼ਮੀਨ ਕੀਤੀ ਜਿਹਦੇ ਵਿੱਚੋਂ ਅਸੀਂ SYL ਕੱਢੀ ਅਸੀਂ ਉਹ ਐਕਟ ਪਾਸ ਕਰਤਾ ਵੀ ਉਹਨਾਂ ਨੂੰ ਸਰਕਾਰ ਜ਼ਮੀਨਾਂ ਵਾਪਸ ਦਿੰਦੀ ਹੈ ਜ਼ਮੀਨਾਂ ਵਾਪਸ ਕਰਤੀਆਂ ਅਸੀਂ ਤੁਸੀਂ ਹੁਣ ਉਹਦਾ ਕਬਜ਼ਾ ਦਵਾਓ ਉਹਨਾਂ ਲੋਕਾਂ ਨੂੰ ਜਿਹੜੀ ਗੱਲ ਕਰਨ ਵਾਲੀ ਹੈ ਤੁਸੀਂ ਉਹ ਗੱਲ 'ਤੇ ਤਾਂ ਆਉਂਦੇ ਨਹੀਂ ਕਿਉਂਕਿ ਇਹਨਾਂ ਨੂੰ ਪਤਾ ਹੈ ਕਿ ਉਹ ਇਹਨਾਂ ਦੀ ਨੀਅਤ ਦੇ ਵਿੱਚ ਖੋਟ ਹੈ ਇਸ ਗੱਲ ਦੀ ਜੇ ਵਾਕਿਆ ਹੀ ਕੋਈ ਗੱਲ ਕਰਨੀ ਚਾਹੁੰਦੀ ਆਮ ਆਦਮੀ ਪਾਰਟੀ ਸਰਕਾਰ ਤੇ ਕਹਿਣਾ ਚਾਹੁੰਦੀ ਹੈ ਸਾਨੂੰ ਕੋਸਣਾ ਚਾਹੁੰਦੀ ਹੈ ਤੇ ਫਿਰ ਤਾਂ ਕੋਈ ਕਪੂਰੀ ਟੱਕ ਵਾਲੀ ਕੋਈ ਵੀਡੀਓ ਵੇਖ ਲਏਗਾ ਜਾਂ ਫੋਟੋ ਵੇਖੇਗਾ ਜੇ ਆਪ ਤਾਂ ਕੁਛ ਕਰਨਾ ਨਹੀਂ ਬੜੇ ਮੀਆਂ ਤੋਂ ਬੜੇ ਮੀਆਂ ਛੋਟੇ ਮੀਆਂ ਸੁਭਾਨ ਅੱਲਾ ਸਾਡੀਆਂ ਗੱਲ ਅਸੀਂ ਤਾਂ ਹੁਣ ਤੱਕ ਪਾਣੀ ਜਾਣ ਨਹੀਂ ਦਿੱਤਾ ਬੂੰਦ ਤੇ ਮਰਤੇ ਦਮ ਤੱਕ ਜਾਣ ਵੀ ਦਿਆਂਗੇ ਸਵਾਦ ਤਾਂ ਆਉਂਦਾ ਮਾਨ ਸਾਹਿਬ ਕਿ ਜਾਓ SYL ਤੇ ਕੁਰਸੀ ਡਾਹ ਕੇ ਬੈਠੋ ਤੇ ਕਹੋ ਕਿ ਜੀਰੀ ਜੀਰੀ ਜ਼ਮੀਨ ਜਿੰਨੀ ਜਿੰਨੀ ਇਹਦੇ 'ਚ ਮਰਲੇ ਜਾਂ ਕਿੱਲੇ ਜਾਂ ਕਨਾਲਾਂ ਆਈਆਂ ਵਾਹੋ ਜ਼ਮੀਨ ਤੇ ਬੀਜੋ ਇੱਥੇ ਕਣਕ ਭਗਵੰਤ ਮਾਨ ਬੈਠਾ SYL ਨਹੀਂ ਜਾਊਗੀ ਫਿਰ ਸਵਾਦ ਆਉਂਦਾ ਫਿਰ ਲੋਕ ਗੱਲ ਕਰਦੇ ਬੜਿੰਗ ਸਰ ਲਾਅ ਐਂਡ ਆਰਡਰ ਨੂੰ ਲੈ ਕੇ ਫਿਰ ਸਵਾਲ ਕਾਫੀ ਸਵਾਲ ਖੜੇ ਹੋ ਰਹੇ ਸਿਚੁਏਸ਼ਨ ਲਗਾਤਾਰ ਫਿਰ ਵਿਗੜਦੀ ਜਾ ਰਹੀ ਰੋਜ਼ ਕੋਈ ਨਾ ਕੋਈ ਮਰਡਰ ਹੋ ਰਿਹਾ ਕੋਈ ਇਸ ਤਰ੍ਹਾਂ ਵੱਡੀ ਧਾਲੀਵਾਲ ਸਾਹਿਬ ਨੇ ਕਹਿ ਤਾਂ ਦਿੱਤਾ ਕਿ ਇਹੋ ਜਿਹੀਆਂ ਘਟਨਾਵਾਂ ਹੁੰਦੀਆਂ ਰਹਿੰਦੀਆਂ ਐਡੇ ਐਡੇ ਉਹਦੇ 'ਚ ਮੈਂ ਕੀ ਕਹਾਂ ਜੇ ਮਿਨਿਸਟਰ ਸਾਹਿਬ ਨੇ ਸਥਿਤੀ ਤਾਂ ਹੋਰ ਬੜੀਆਂ ਗੰਭੀਰ ਹੈ ਆਹ ਤੁਸੀਂ ਦੇਖਿਓ ਕੀ ਹਾਲ ਹੋਣਾ ਅਗਰ ਖੁਦਾ ਨਾ ਖਾਸਾ ਇਹਨਾਂ ਨੇ ਸਹੀ ਤਰੀਕੇ ਨਾਲ ਆਪਦਾ ਪੱਖ ਨਹੀਂ ਪੇਸ਼ ਕਰ ਸਕੇ ਸੁਪਰੀਮ ਕੋਰਟ ਦੇ ਵਿੱਚ ਆਪਦੇ ਲਾਇਰਸ ਨਹੀਂ ਉੱਥੇ ਖੜੇ ਕਰ ਸਕੇ ਕਾਇਮ ਕਰਕੇ ਡੇ ਟੂ ਡੇ ਬੇਸਿਸ ਉਹਦੀਆਂ ਪ੍ਰੋਸੀਡਿੰਗਸ ਦਿਖਾਉਣੀਆਂ ਚਾਹੀਦੀਆਂ ਅੱਜ ਵੀ ਦੱਸਣਾ ਚਾਹੀਦਾ ਮਿਨਟਸ ਆਫ ਦ ਮੀਟਿੰਗ ਕੀ ਹੋਇਆ ਅੰਦਰਲੇ ਪਾਸੇ ਕੀ ਗੱਲ ਕੀਤੀ ਹੈ ਤੁਸੀਂ ਸਾਨੂੰ ਸਖਤੀ ਨਾਲ ਪੇਸ਼ ਹੋਣਾ ਚਾਹੀਦਾ ਸਰ ਉਹਨਾਂ ਨੇ ਕੱਲ ਨੂੰ ਕੋਈ ਐਸਾ ਫੈਸਲਾ ਆ ਗਿਆ ਕੀ ਕਰਾਂਗੇ ਫਿਰ ਕੀ ਹੋਏਗਾ ਫਿਰ ਲਾਅ ਐਂਡ ਆਰਡਰ ਦੀ ਸਥਿਤੀ ਫਿਰ ਪੰਜਾਬ ਮੱਚੇਗਾ ਸੀਐਮ ਸਾਹਿਬ ਨੇ ਤੁਹਾਡੇ ਜਿਹੜੇ ਮੈਂ ਤਾਂ ਤੁਹਾਨੂੰ ਕਹਿਤਾ ਕਿ ਯਾਰ ਜਿਹੜੀ ਤੁਸੀਂ ਆਫਰ ਕੀਤੀ ਸੀ ਆਲ ਪਾਰਟੀ ਮੀਟਿੰਗ ਉਸ ਨੂੰ ਲੈ ਕੇ ਵੀ ਸਵਾਲ ਖੜੇ ਕਰਤੇ ਉਹਨਾਂ ਨੇ ਕਿਹਾ ਕਿ ਕਿਹਦੇ ਨਾਲ ਆਲ ਪਾਰਟੀ ਮੀਟਿੰਗ ਔਰ ਕਹਿੰਦੇ ਉਹ ਮੈਨੂੰ ਸੱਦਾ ਦਿੰਦੇ ਕਿ ਆਲ ਪਾਰਟੀ ਮੀਟਿੰਗ ਦਾ ਲੇਕਿਨ ਸਾਰਾ ਕੁਝ ਹੀ ਉਹਨਾਂ ਵੱਲੋਂ ਬੀਜਿਆ ਗਿਆ ਉਹਨਾਂ ਵੱਲੋਂ ਦੇਖੋ ਮੈਂ ਆਲ ਪਾਰਟੀ ਮੀਟਿੰਗ ਹੀ ਇਜ਼ ਅ ਚੀਫ ਮਿਨਿਸਟਰ ਪੰਜਾਬ ਐਂਡ ਦਿਸ ਇਜ਼ ਅ ਮੇਜਰ ਇਸ਼ੂ ਐਂਡ ਉਹ ਜਾ ਰਹੇ ਸੀ ਅੱਜ ਹਰਿਆਣਾ ਨਾਲ ਗੱਲ ਕਰਨ ਜਦੋਂ ਤੁਸੀਂ ਮੀਟਿੰਗ ਕਰਦੇ ਹੋ ਤੁਸੀਂ ਵਿਚਾਰ ਕਰਦੇ ਹੋ ਸਾਰੀਆਂ ਪਾਰਟੀਆਂ ਨੂੰ ਸਾਰੀਆਂ ਜਥੇਬੰਦੀਆਂ ਨੂੰ ਸੱਦੋਗੇ ਕੁਝ ਨਾ ਕੁਝ ਚੰਗੀਆਂ ਚੀਜ਼ਾਂ ਨਾ ਤਾਂ ਮੈਨੂੰ ਕੋਈ ਬਹੁਤੀ SYL ਦੇ ਮੁੱਦੇ 'ਤੇ ਜਿਹੜੇ ਜਿਨ੍ਹਾਂ ਨੇ ਡੀਪ ਏਰੇ 'ਤੇ ਆਪਦਾ ਕੰਮ ਕੀਤਾ ਹੋਇਆ ਜਿਨ੍ਹਾਂ ਨੂੰ ਪਤਾ ਹੈ ਸਭ ਕੁਛ ਉਹਨਾਂ ਲੋਕਾਂ ਨਾਲ ਮੀਟਿੰਗ ਕਰਨੀ ਚਾਹੀਦੀ ਹੈ ਨਾ ਕਰੋ ਸਾਡੇ ਨਾਲ ਮੀਟਿੰਗ ਲੇਕਿਨ ਉਹਨਾਂ ਲੋਕਾਂ ਨਾਲ ਮੀਟਿੰਗ ਕਰਦੇ ਤਾਂ ਜੋ ਅਸੀਂ ਕਿਸੇ ਸਿੱਟੇ 'ਤੇ ਲੈ ਕੇ ਜਾਂਦੇ ਹਾਂ ਮੀਟਿੰਗ ਕਰਨ ਦੀ ਲੋੜ ਨਹੀਂ ਜੇ ਇਹੀ ਗੱਲ ਕਹਿਣੀ ਹੈ ਕਿ ਇਹ ਤਾਂ ਪੁਰਾਣਿਆਂ ਦੇ ਵੀਜੇ ਵਿਕੰਡੇ ਹੈ ਹੁਣ ਤੁਸੀਂ ਚੀਫ ਮਿਨਿਸਟਰ ਹੋ ਇਹ ਨਾ ਹੋਵੇ ਮੈਨੂੰ ਖਦਸਾ ਹੈ ਕਿ ਇਸ ਸਰਕਾਰ 'ਚ ਪੰਜਾਬ ਦਾ ਵਿੱਚ SYL ਬਣਨੀ ਸ਼ੁਰੂ ਹੋ ਜਾਵੇ ਅਤੇ ਪਾਣੀ ਉੱਥੋਂ ਲੈ ਜਾਵੇ ਮੈਨੂੰ ਇਸ ਗੱਲ ਦੀ ਚਿੰਤਾ ਹੈ ਔਰ ਮੈਨੂੰ ਇਹ ਉਮੀਦ ਕਰਦਾ ਹੈ ਮਾਨ ਸਾਹਿਬ ਤੁਹਾਨੂੰ ਲੋਕਾਂ ਨੇ ਬਹੁਤ ਭਾਰੀ ਬਹੁਮਤ ਨਾਲ ਚੁਣਿਆ ਤੁਸੀਂ ਪੰਜਾਬ ਦਾ ਬੂੰਦ ਵੀ ਪਾਣੀ ਨਹੀਂ ਜਾਣ ਦਿਓਗੇ ਪਰ ਪਲੀਜ਼
फलाने ते किचड़ उही फलाने ते पुरानी कहानी हुण ना करिए आपां गल ਅਸੀਂ ਹੁਣ ਨਵੇਂ ਪੰਜਾਬ ਦੀ ਗੱਲ ਕੀਤੀ ਹੈ ਨਵੇਂ ਬਦਲਾਵ ਦੀ ਗੱਲ ਬੜਿੰਗ ਸਾਹਿਬ ਇੱਕ ਕੰਟਰਾਡਿਕਸ਼ਨ ਉਹਨਾਂ ਦੀ ਸਟੇਟਮੈਂਟ ਦੇ ਵਿੱਚ ਸੀਗੀ ਇੱਕ ਪਾਸੇ ਮਾਨ ਸਾਹਿਬ ਨੇ ਕਿਹਾ ਕਿ ਅਸੀਂ ਜਿਹੜਾ SYL ਨਹੀਂ ਬਣਨ ਦੇਵਾਂਗੇ ਦੂਜੇ ਪਾਸੇ ਇਹ ਵੀ ਕਿਹਾ ਕਿ ਕਲੋਜ਼ ਬਾਏ ਕਲੋਜ਼ ਚੱਲਣਾ ਚਾਹੀਦਾ ਆ ਕਹਿੰਦੇ ਕਿ 9.1 ਕਲੋਜ਼ ਕਹਿੰਦਾ ਆ ਕਿ ਤੁਸੀਂ ਪਹਿਲੇ ਪਾਣੀ ਮਿੰਨੋ ਫਿਰ ਉਸ ਤੋਂ ਬਾਅਦ ਨਹਿਰ ਦੀ ਜਿਹੜੀ ਥਾਂ ਹੈ ਉਹ ਬਣਾਈ ਜਾਊਗੀ ਇਹ ਦੋ ਕੰਟਰਾਡਿਕਸ਼ਨ ਇਹਨੂੰ ਕਿਵੇਂ ਦੇਖਦੇ ਹੋ ਮੈਂ ਤਾਂ ਕਹਿੰਦਾ ਕੰਸਟੀਟਿਊਸ਼ਨਲ ਅਧਿਕਾਰ ਹੀ ਨਹੀਂ ਹੈ ਕਿਵੇਂ ਨਹਿਰ ਬਣਾਈ ਜਾਊਗੀ ਜਦੋਂ ਪਾਣੀ ਨਹੀਂ ਹੈ ਸਾਡੇ ਕੋਲ ਅਸੀਂ ਨਹਿਰ ਕਿਉਂ ਬਣਾਈ ਜਾਊਗੀ ਸਾਡੇ ਕੋਲ ਟੂ ਬੀ ਵੈਰੀ ਓਨੈਸਟ ਮੈਂ ਪਹਿਲਾਂ ਵੀ ਕਿਸੇ ਨੂੰ ਬਾਈਟ 'ਤੇ ਕਿਹਾ ਸੀ ਜੇ ਫਾਲਤੂ ਪਾਣੀ ਹੋਵੇ ਤਾਂ ਸਾਨੂੰ ਹਰਿਆਣੇ ਨੂੰ ਦੇਣ 'ਚ ਕੋਈ ਹਰਜ ਨਹੀਂ ਆ ਕੋਈ ਸਾਡਾ ਕੋਈ ਵਿਅਕਤੀ ਅਸੀਂ ਕੋਈ ਦੁਸ਼ਮਣ ਨਹੀਂ ਆ ਹਰਿਆਣੇ ਦੇ ਕੋਈ ਸਾਡੀ ਲਾਗਡਾਟ ਨਹੀਂ ਆ ਹਰਿਆਣੇ ਦੇ ਹਰਿਆਣੇ 'ਚ ਵੀ ਸਾਡੇ ਵਰਗੇ ਲੋਕ ਹੀ ਵੱਸਦੇ ਹੈ ਲੇਕਿਨ ਅਸੀਂ ਆਪਦਾ ਅਗਰ ਭੁੱਖ ਹੈ ਸਾਡਾ ਪਰਿਵਾਰ ਅਸੀਂ ਦੂਜੇ ਦਾ ਢਿੱਡ ਨਹੀਂ ਭਰ ਸਕਦੇ ਹਾਂ ਅਸੀਂ ਘੱਟ ਰੋਟੀ ਖਾ ਕੇ ਦੂਜੇ ਨੂੰ ਤਾਂ ਨਾਲ ਲੈ ਕੇ ਚੱਲ ਸਕਦੇ ਹਾਂ ਲੇਕਿਨ ਜੇ ਸਾਡਾ ਹੀ ਨਹੀਂ ਬੜੀ ਮੁਸ਼ਕਿਲ ਨਾਲ ਕਿਉਂਕਿ ਸਾਡੇ ਕੋਲ ਪਾਣੀ ਨਹੀਂ ਹੈ ਅੱਜ ਵੀ ਪਾਣੀ ਦਾ ਬਹੁਤ ਤੋੜ ਹੈ ਜਿਸ ਤਰ੍ਹਾਂ ਦੇ ਹਾਲਾਤ ਹੈ ਹੋ ਸਕਦਾ 10 ਸਾਲਾਂ ਨੂੰ ਪੰਜਾਬ ਦੇ ਵਿੱਚ ਪਾਣੀ ਨਾ ਹੋਵੇ ਸਾਡੇ ਕੋਲ ਪਾਣੀ ਨਹੀਂ ਹੈ ਜੇ ਸਾਨੂੰ ਮਾੜਾ ਮੋਟਾ ਵੀ ਫਾਲਤੂ ਪਾਣੀ ਹੋਵੇ ਸਾਡੇ ਕੋਲ ਹੀ ਪੂਰਾ ਪਾਣੀ ਨਹੀਂ ਹੈ ਤਾਂ ਅਸੀਂ ਜ਼ਰੂਰ ਉਹਨਾਂ ਨੂੰ ਦੇਈਏ ਬਟ ਇਹ ਤਾਂ ਹੁਣ ਸਵਾਲ ਹੀ ਨਹੀਂ ਪੈਦਾ ਹੁੰਦਾ ਇਹ ਗੱਲ ਕਹਿਣੀ ਕਿ ਬਈ ਕਲੋਜ਼ ਬਾਏ ਕਲੋਜ਼ ਚੱਲਾਂਗੇ ਵਟ ਇਜ਼ ਕਲੋਜ਼ ਬਾਏ ਕਲੋਜ਼ ਇਟਸ ਅ ਟੋਟਲੀ ਕਲੈਰਿਟੀ ਹੈਗੀ ਆ ਐਕਟ ਪਾਸ ਹੋ ਚੁੱਕਿਆ ਸਰਕਾਰ ਨੇ ਪਾਸ ਕਰਤਾ ਤੁਸੀਂ ਹੁਣ ਗੱਲ ਇਹ ਕਰੋ ਵੀ ਨਹਿਰ ਨੂੰ ਪੂਰ ਦਿਓ ਸਰ ਨਹਿਰ ਨੂੰ ਲੋਕਾਂ ਨੂੰ ਨਹਿਰ ਦੀ ਜਿਹੜੀ ਜ਼ਮੀਨ ਹੈ ਐਕਟ ਦੇ ਵਿੱਚ ਪਾਸ ਹੋਈ ਉਹ ਦਿਓ ਬੈਠੋ ਮੰਜਾ ਲਾ ਕੇ ਉੱਥੇ ਤੇ ਸਾਰੀ ਉਮਰ ਲੋਕ ਯਾਦ ਕਰਨਗੇ ਵੀ ਮਾਂ ਭਗਵੰਤ ਮਾਨ ਉਹ ਕੰਮ ਕਰ ਗਿਆ ਜਿਹੜਾ ਕੋਈ ਨਹੀਂ ਕਰ ਸਕਦਾ ਅੱਜ ਲੱਗਿਆ ਤੁਹਾਨੂੰ ਕਿ ਸੀਐਮ ਭਗਵੰਤ ਮਾਨ ਨੇ ਪੰਜਾਬ ਦਾ ਪੱਖ ਜਿਹੜਾ ਮਜ਼ਬੂਤੀ ਨਾਲ ਰੱਖਿਆ ਹਰਿਆਣਾ ਦੇ ਸਾਹਮਣੇ ਯਾਰ ਮੈਂ ਹੁਣ ਕਿਵੇਂ ਕਹਿ ਸਕਦਾ ਵੀ ਪੱਖ ਮਜ਼ਬੂਤੀ ਨਾਲ ਰੱਖਿਆ ਦੇਖੋ ਅੰਦਰ ਪ੍ਰੋਸੀਡਿੰਗਸ ਤਾਂ ਮੈਂ ਵੇਖੀਆਂ ਨਹੀਂ ਪਰ ਜਿਸ ਤਰ੍ਹਾਂ ਦੀ ਗੱਲ ਉਹਨਾਂ ਨੇ ਬਾਹਰ ਆ ਕੇ ਕੀਤੀ ਉਹ ਮੈਨੂੰ ਜਚੀ ਨਹੀਂ ਵੀ ਇਹ ਆ ਟੱਕ ਦੀ ਫੋਟੋ ਵੇਖ ਲਓ ਇਹ ਉਹਨਾਂ ਦੇ ਕੰਡੇ ਵਿੱਚ ਤੁਸੀਂ ਕਹੋਗੀ ਮੈਂ ਭਗਵੰਤ ਸਿੰਘ ਮਾਨ ਸੀਐਮ ਪੰਜਾਬ ਖੱਟਰ ਸਾਹਿਬ ਨੂੰ ਇਹ ਗੱਲ ਕਿਹਾ ਹੈ ਨਾ ਤਾਂ ਇੱਟ ਲੱਗੂਗੀ ਅਤੇ ਨਾ ਪਾਣੀ ਦੀ ਬੂੰਦ ਜਾਊਗੀ ਜਿੰਨਾ ਚਿਕਰ ਭਗਵੰਤ ਇਹ ਸਵਾਦ ਆਉਂਦਾ ਸੀ ਇੰਨਾ ਬਿਆਨ ਮੈਂ ਸਾਰੇ ਕਲੋਜ਼ ਕਿਹੜਾ ਕਲੋਜ਼ ਕੋਈ ਕਲੋਜ਼ ਨਹੀਂ ਇਹ ਬਿਆਨ ਹੋਣਾ ਚਾਹੀਦਾ ਸੀ ਨਾ ਕਿ ਕਪੂਰੀ ਟੱਕ ਦੀ ਫੋਟੋ ਦੇ ਦਿੰਦੇ ਨਾ ਕਿ ਇਹ ਪੁਰਾਣੇ ਕੰਡੇ ਇਸ ਗੱਲ ਤੋਂ ਲੱਗਦਾ ਵੀ ਗੱਲ ਗੋਲ ਮੋਲ ਜੀ ਕਰ ਰਹੇ ਹੈ ਵੀ ਇਹ ਤਾਂ ਜੀ ਉਹਨਾਂ ਦੇ ਕੰਡੇ ਵੀ ਜੇ ਫਲਾਂ ਹੁਣ ਕਿਵੇਂ ਕਿੱਚੜ ਸਿੱਖੋਗੇ ਉਹਨਾਂ 'ਤੇ ਇਹ ਤੁਹਾਡੇ 'ਤੇ ਕਿਉਂਕਿ ਸਰਕਾਰ ਤੁਹਾਡੀ ਹੈ ਤੁਹਾਡੇ 'ਤੇ ਸਾਰਾ ਇਹ ਭਾਂਡਾ ਫੁੱਟਣਾ ਕਿ ਉਹਨਾਂ ਨੇ ਤਾਂ ਆਪਦਾ ਸਮਾਂ ਟਪਾ ਲਿਆ ਚਾਹੇ ਅਕਾਲੀ ਦਲ ਦੀ ਸਰਕਾਰ ਸੀ ਚਾਹੇ ਕਾਂਗਰਸ ਸਰਕਾਰ ਸੀ ਉਹਨਾਂ ਨੇ ਪਾਣੀ ਬੂੰਦ ਦੀ ਜਾਨ ਨਹੀਂ ਦਿੱਤੀ ਨਾਓ ਯੂ ਕੈਨ ਟੈਲ ਕਿ ਹਾਉ ਯੂ ਕੈਨ ਸੇਵ ਸਾਨੂੰ ਕਿਵੇਂ ਬਚਾਉਣਾ ਸਾਡੇ ਪਾਣੀ ਨੂੰ ਕਿਵੇਂ ਬਚਾਉਣਾ ਯੂ ਗਿਵ ਮੀ ਦਾ ਫਾਲਟ